ਫਾਰਮਿੰਗ ਕਿੱਤਾ ਇੱਕ ਇੱਦਾਂ ਦਾ ਜੀ ਅਤੇ ਉਹਨੂੰ ਕਰਨੇ ਦੇ ਲਈ ਇੱਕ ਸਪਿਰਿਟ ਜਿਹੜੀ ਹੈਗੀ ਆ ਹੋਣੀ ਬੜੀ ਜ਼ਰੂਰੀ ਆ। ਉਹ ਇੰਗਲਿਸ਼ ਦੇ ਵਿੱਚ ਕਹਿੰਦੇ ਆਈ ਸਟੈਂਡ ਇਰੈਕਟ ਰੈਸਟਲੈਸ ਐਂਡ ਕੀਨ ਵਿਲਿੰਗ ਟੂ ਫਾਈਟ ਐਂਡ ਵਿਲਿੰਗ ਟੂ ਡਰੀਮ। ਸੋ ਜਿਹੜੀ ਚੀਜ਼ ਹੈਗੀ ਆ ਨਾ ਕਿ ਸਾਨੂੰ ਖੜਨਾ ਪੈਣਾ ਵਾ ਅਤੇ ਸਾਡੇ ਸੋਚ ਵਿੱਚ ਇਹ ਡਰੀਮਿੰਗ ਹੈਗੀ ਆ ਕਿ ਅਸੀਂ ਇਹ 'ਚ ਕਾਮਯਾਬ ਹੋਣਾ ਵਾ। ਅਸੀਂ ਤਾਂ ਕਾਮਯਾਬ ਹੋ ਸਕਦੇ ਹਾਂ ਜੀ। ਅਤੇ ਔਕੜਾਂ ਜਿਹੜੀਆਂ ਨੇ ਉਹ ਦਿਨ ਪਰ ਦਿਨ ਵੈਸੇ ਵੱਧ ਰਹੀਆਂ ਨੇ। ਬਹੁਤ ਵੱਡੀ ਔਕੜ ਤਾਂ ਇੱਕ ਜਿਹੜੀ ਲੇਬਰ ਦੀ ਸਾਨੂੰ ਆ ਗਈ ਹੈ ਜੀ। ਜਿਹੜੀ ਲੇਬਰ ਦੀ ਔਕੜ ਹੈਗੀ ਆ ਉਹਦੇ ਵਿੱਚ ਸਾਡੀ ਮਦਦ ਹੋ ਸਕਦੀ ਹੈ। ਉਹ ਇਸ ਤਰ੍ਹਾਂ ਦੀ ਹੈ ਕਿ ਜਿਹੜੀ ਇੱਕ ਮਨਰੇਗਾ ਜੈਸੇ ਸਕੀਮਾਂ ਨੇ ਗਵਰਨਮੈਂਟ ਦੀਆਂ, ਉਹ ਆਪਣੇ ਲਈ ਦਿਹਾੜੀ ਦਿੰਦੀਆਂ ਨੇ। ਉਹ ਦਿਹਾੜੀ ਦੇ ਨਾਲ 100 ਦਿਨ ਦੀ ਦਿਹਾੜੀ ਜਿਹੜੀ ਗਵਰਨਮੈਂਟ ਨੇ ਇੱਕ ਛੋਟੀ ਕੀਤੀ ਹੈ, ਉਹਨੂੰ ਜੇ ਕਿਸੇ ਤਰ੍ਹਾਂ ਫਾਰਮਿੰਗ ਦੇ ਨਾਲ ਇੰਟੀਗ੍ਰੇਟ ਕੀਤਾ ਜਾਵੇ ਤਾਂ ਉਹ ਜਿਹੜੀ ਚੀਜ਼ ਹੈਗੀ ਆ ਉਹ ਫਾਰਮਿੰਗ ਲਈ ਬਹੁਤ ਲਾਹੇਵੰਦ ਹੋ ਸਕਦੀ ਹੈ। ਅਤੇ ਉਹਦੇ ਨਾਲ ਇੱਕ ਤਾਂ ਫਾਰਮਰ ਦੀ ਡਾਇਰੈਕਟ ਹੈਲਪ ਹੋਏਗੀ, ਦੂਜਾ ਕਿ ਜਿਹੜੀ ਸਾਡੇ 'ਤੇ ਟੈਨਸ਼ਨ ਡਿਵੈਲਪ ਹੋ ਰਹੀ ਹੈ ਕਿ ਅਸੀਂ ਸਾਡੀ ਪ੍ਰੋਡਕਸ਼ਨ ਜਾਂ ਅਸੀਂ ਟਾਈਮ ਸਿਰ ਆਪਣੀ ਫਸਲ ਨੂੰ ਨਹੀਂ ਚੱਕ ਪਾ ਰਹੇ, ਸਪੈਸ਼ਲੀ ਵਾਢੀ ਦੇ ਦਿਨਾਂ ਦੇ ਵਿੱਚ, ਸਪੈਸ਼ਲੀ ਜਿਸਲੇ ਸਾਡਾ ਸੋਇੰਗ ਸੀਜ਼ਨ ਹੁੰਦਾ ਆ, ਉਹਨਾਂ ਦਿਨਾਂ ਦੇ ਵਿੱਚ ਵੀ ਅਗਰ ਸਾਡੀ ਉੱਥੋਂ ਕੋਈ ਹੈਲਪ ਹੋ ਜਾਂਦੀ ਹੈ, ਕਿਉਂਕਿ ਸਰਕਾਰ ਨੂੰ ਇਸ ਨੂੰ ਅਗਰ ਸੰਜੀਦਗੀ ਦੇ ਨਾਲ, ਕਿਉਂਕਿ ਜੇ ਸਿਰਫ ਅਸੀਂ ਪੈਸਾ ਹੀ ਵੰਡਣਾ ਆ ਤਾਂ ਉਹਦੇ ਨਾਲ ਨਾ ਤਾਂ ਜਿਹੜਾ ਦਿਹਾੜੀਦਾਰ ਆ ਉਹ ਆਪਣਾ ਕੋਈ ਵਰਕ ਪ੍ਰੋਗਰੈਸ ਦੇ ਸਕੇਗਾ ਅਤੇ ਨਾ ਹੀ ਉਹ ਜਿਹਨੂੰ ਕਹਿੰਦੇ ਹੈਗੇ ਕੋਈ ਪ੍ਰੋਡਕਟਿਵ ਕੰਮ ਜਿਹੜਾ ਕੋਈ ਪਿੰਡਾਂ ਦੇ ਵਿੱਚ ਹੋਣਾ ਆ ਜਾਂ ਉਹ ਨਹੀਂ ਹੋ ਪਾਏਗਾ। ਸੋ ਜਿਹੜਾ ਇੱਕ ਕਿੱਤਾ ਹੈਗਾ ਫਾਰਮਿੰਗ ਦਾ, ਜਿਹਦੇ ਨਾਲ ਕਿ ਇੱਕ ਇਹ ਲਾਈਫ ਲਾਈਨ ਹੈਗੀ ਆ, ਬੈਕਬੋਨ ਹੈ ਸਾਡੇ ਸਾਰੇ ਖਾਣ ਪੀਣ ਦੀ ਔਰ ਜ਼ਰੂਰਤ ਹੈਗੀ। ਗੌਰਮੈਂਟ ਬਹੁਤ ਸੰਜੀਦਗੀ ਦੇ ਨਾਲ ਵੈਸੇ ਕਈ ਸਕੀਮਾਂ ਨੂੰ ਉਹਨਾਂ ਨੇ ਕੀਤਾ ਹੈਗਾ। ਇੱਕ ਨੈਸ਼ਨਲ ਫੂਡ ਸਿਕਿਉਰਿਟੀ ਮਿਸ਼ਨ ਚੱਲ ਰਿਹਾ ਉਹ ਸੈਂਟਰ ਦਾ, ਅਤੇ ਉਹਦੇ ਲਈ ਉਹ ਕਾਫੀ ਸਬਸਿਡੀਆਂ ਵਗੈਰਾ ਵੀ ਦਿੰਦੀ ਹੈ। ਲੇਕਿਨ ਉਹਦੇ ਵਿੱਚ ਵੀ ਇੱਕ ਚੀਜ਼ ਨੂੰ ਇਹਨਾਂ ਨੇ ਅੰਦਾਜ਼ ਕੀਤਾ, ਕਿਉਂਕਿ ਜਿਹੜੀ ਸਬਸਿਡੀ ਹੈਗੀ ਉਹ ਪ੍ਰੋਡਿਊਸਰ ਔਰ ਫਾਰਮਰ ਲਈ ਹੈਗੀ ਹੈ, ਅਤੇ ਉਹਦੇ ਵਿੱਚ ਜਿਹੜੀਆਂ ਕੋਈ ਹੋਰ ਵਿੱਚ ਸੰਸਥਾਵਾਂ ਆ ਕੇ ਖੜ੍ਹੀਆਂ ਹੋ ਜਾਂਦੀਆਂ ਨੇ ਅਤੇ ਉਹ ਸਾਨੂੰ ਦੋਨਾਂ ਨੂੰ ਐਕਸਪਲੋਇਟ ਕਰ ਜਾਂਦੀਆਂ ਨੇ। ਅਤੇ ਉਹ ਸੰਸਥਾਵਾਂ ਨੂੰ ਪਰੇ ਕਰਕੇ ਜਿਹਦੇ ਲਈ ਜੋ ਚੀਜ਼ ਆਈ ਹੈਗੀ ਹੈ ਉਹਨੂੰ ਉਹ ਡਾਇਰੈਕਟਲੀ ਮਿਲਣੀ ਚਾਹੀਦੀ ਹੈ। ਐਗਜ਼ਾਮਪਲ ਦਿਓ ਤਾਂ ਇਹਨਾਂ ਦੀ। ਜਿੱਦਾਂ ਜੀ ਅਸੀਂ ਮੈਂ ਸੀਡ ਪ੍ਰੋਡਿਊਸਰ ਹਾਂ, ਮੈਂ ਫਾਰਮਰ ਸੀਡ ਪ੍ਰੋਡਿਊਸਰ ਹਾਂ। ਮੇਰੇ ਕੋਲ ਸਰਟੀਫਾਈਡ ਸੀਡ ਮੈਂ ਪੈਦਾ ਕਰਦਾ ਵਾਂ। ਉਹ ਮਿਆਰੀ ਸੀਡ ਹੈਗਾ, ਉਹ ਬਹੁਤ ਚੰਗੇ ਤਰੀਕੇ ਦੇ ਨਾਲ, ਬਹੁਤ ਹੀ ਮਿਹਨਤ ਦੇ ਨਾਲ ਉਹ ਪੈਦਾ ਕੀਤਾ ਗਿਆ ਹੁੰਦਾ, ਕਿਉਂਕਿ ਉਹਦਾ ਸੋਰਸ ਦੇਖ ਕੇ ਉਹਨੂੰ ਲਿਆ ਹੁੰਦਾ, ਉਸ ਤੋਂ ਬਾਅਦ ਉਹਨੂੰ ਮਲਟੀਪਲਾਈ ਕੀਤਾ ਗਿਆ ਹੁੰਦਾ, ਉਹਦੇ 'ਚ ਰੋਗਿੰਗ ਵਗੈਰਾ ਕਰਾ ਕੇ ਉਹਦੀ ਯੂਨੀਫਾਰਮਿਟੀ ਸਾਰੀ ਬਣਾ ਕੇ ਉਹਨੂੰ ਲਿਆਂਦਾ ਗਿਆ ਹੁੰਦਾ। ਉਹ ਅਗਰ ਫਾਰਮਰ ਨੂੰ ਜਾਂਦਾ ਹੈਗਾ ਤਾਂ ਉਹਦੇ ਨਾਲ ਉਹਦੀ ਪ੍ਰੋਡਕਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੋ ਸਕਦੀ ਹੈ, ਅਤੇ ਉਹਨੂੰ ਗਰੋ ਕਰਨੇ ਵਾਲੇ ਦੇ ਵੀ ਉਹ ਡਿਜ਼ਰਵ ਕਰਦਾ ਕਿ ਉਹਨੂੰ ਕੁਛ ਨਾ ਕੁਛ ਐਕਸਟਰਾ ਮਿਲੇ, ਅਤੇ ਫਾਰਮਰ ਨੂੰ ਉਹ ਮਹਿੰਗਾ ਪੈਂਦਾ ਵਾ ਲੈਣਾ, ਕਿਉਂਕਿ ਜਦੋਂ ਉਹਦੇ 'ਚ ਗ੍ਰੇਡਿੰਗ ਹੁੰਦੀ ਹੈ, ਸੌਰਟਿੰਗ ਕਰਦੇ ਹਾਂ ਤਾਂ ਉਹਦੇ ਵਿੱਚੋਂ 25% ਜਿਹੜਾ ਸੀਡ ਹੈਗਾ ਉਹ ਆਊਟ ਹੋ ਜਾਂਦਾ। ਉਹ ਫਿਰ ਬਹੁਤ ਘੱਟ ਰੇਟ ਦੇ ਉੱਤੇ ਸਾਨੂੰ ਵੇਚਣਾ ਪੈਂਦਾ, ਅਤੇ ਬਾਕੀ ਜਿਹੜਾ 75% ਸੀਡ ਹੈਗਾ ਆ ਉਹ ਜਿਹੜਾ ਸੋਨਾ ਆ ਉਹਦਾ ਮੁੱਲ ਸੋਨੇ ਵਾਲਾ ਮਿਲਣਾ ਚਾਹੀਦਾ, ਅਤੇ ਉਹ ਫਾਰਮਰ ਲਈ ਵੀ ਉਹ ਜ਼ਰੂਰਤ ਹੈਗੀ ਹੈ ਅਤੇ ਪ੍ਰੋਡਿਊਸਰ ਨੂੰ ਗਾਹਾਂ ਪ੍ਰੋਡਿਊਸ ਕਰਨ ਦੀ ਵੀ ਜ਼ਰੂਰਤ ਹੈ। ਇਹਦੇ ਵਿੱਚ ਔਕੜਾਂ ਕੀ ਆ ਰਹੀਆਂ? ਕੋਈ ਗਵਰਨਮੈਂਟ ਸਬਸਿਡੀ ਜਾਂ ਕਿਹੜੀ ਚੀਜ਼ ਆ, ਜਾਂ ਕੋਈ ਇੱਥੇ ਦਾ ਸਿਸਟਮ ਐਸਾ ਆ ਵੀ ਜਿਹੜਾ ਕਿ ਤੁਹਾਨੂੰ ਉਹ ਡਿਵੈਲਪ ਨਹੀਂ ਹੋਣ ਦੇ ਰਿਹਾ? ਸਿਸਟਮ ਇੱਦਾਂ ਦਾ ਜੀ, ਵਿੱਚ ਸੰਸਥਾਵਾਂ ਆ ਜਾਂਦੀਆਂ ਨੇ। ਉਹ ਹੈ ਤਾਂ ਉਹ ਵੀ ਸੀਡ ਦੇ ਰਿਲੇਟਡ ਹੀ ਨੇ, ਲੇਕਿਨ ਉਹ ਗੌਰਮੈਂਟ ਦੀਆਂ ਨੇ, ਉਹ ਸਾਤੋਂ ਸੀਡ ਬਾਏ ਕਰਦੀਆਂ ਨੇ ਔਰ ਸਾਨੂੰ ਟੈਂਡਰਾਂ ਦੇ ਵਿੱਚ ਸੀਡ ਦੇਣਾ ਪੈਂਦਾ। ਟੈਂਡਰਾਂ ਦੇ ਵਿੱਚ ਜਿਹੜਾ ਇੱਕ ਵਪਾਰੀ ਵਰਗ ਹੈਗਾ ਉਹ ਵੀ ਸੀਡ ਦੇ ਵਿੱਚ ਆ ਗਿਆ ਹੈ ਜੀ। ਉਹ ਵਪਾਰੀ ਸਿਰਫ ਆਪਣੇ ਵਪਾਰ ਦੇ ਹਿਸਾਬ ਦੇ ਨਾਲ ਹੀ ਉਹ ਟੈਂਡਰਾਂ ਦੇ ਵਿੱਚ ਆਪਣੀ ਇੱਕ ਕੋਟ ਕਰ ਦਿੰਦਾ ਹੈ, ਅਤੇ ਅਸੀਂ ਫਸਿਓ ਉਸੇ ਰੇਟ ਦੇ ਉੱਤੇ ਸਾਨੂੰ ਵੀ ਸੀਡ ਦੇਣਾ ਪੈਂਦਾ, ਅਤੇ ਉਹ ਸਾਡੇ ਪੱਲੇ ਵੀ ਕੁਛ ਨਹੀਂ ਪੈਂਦਾ, ਅਤੇ ਫਾਰਮਰ ਜਿਹੜਾ ਹੈਗਾ ਆ ਉਹ ਉਹਨੂੰ ਵਿੱਚ ਸਪਿਊਰੀਅਸ ਸੀਡ ਵੀ ਦੇ ਜਾਂਦਾ। ਅਤੇ ਆਪਾਂ ਖੇਤਾਂ ਦੇ ਵਿੱਚ ਆਮ ਕੰਪਲੇਂਟ ਸਾਨੂੰ ਮਿਲ ਜਾਂਦੀ ਹੈ ਇੱਥੇ ਕਿ ਫਾਰਮਰ ਕਹਿੰਦੇ ਜੀ ਕਿ ਅਸੀਂ ਸਰਕਾਰ ਤੋਂ ਸੀਡ ਲਿਆ ਸੀਗਾ, ਆਹ ਦੇਖ ਲਓ ਜੀ ਕਿਆ ਬਣਿਆ। ਅਤੇ ਉਹ ਫਿਰ ਕਈ ਵਾਰੀ ਸਾਡੇ ਤੋਂ ਮਹਿੰਗਾ ਸੀਡ, ਕਿਉਂਕਿ ਅਸੀਂ ਉਹ ਥੋੜ੍ਹਾ ਸੀਡ ਫਿਰ ਰੱਖ ਲੈਂਦੇ ਹਾਂ,
ਤੇ ਉਹ ਸੀਡ ਸਾਤੋਂ ਮਹਿੰਗੇ ਭਾਅ 'ਤੇ ਵੀ ਲਿਜਾ ਕੇ ਖੁਸ਼ ਹੈ, ਕਿਉਂਕਿ ਉਹਦੇ ਵਿੱਚ ਉਹਨੂੰ ਬਹੁਤ ਕੁਝ ਮਿਲ ਰਿਹਾ। ਅਤੇ ਜਿਹੜਾ ਹੁਣ ਇਸ ਹਿਸਾਬ ਦੇ ਨਾਲ ਹੈਗਾ ਆ ਕਿ ਵਪਾਰੀ ਵਰਗ ਨੂੰ ਵਿੱਚ ਲਿਆ ਕੇ ਜਾਂ ਉਹਨਾਂ ਦਾ ਉਹ ਬੀਜ ਪ੍ਰੋਡਕਸ਼ਨ 'ਚ ਆ ਗਏ ਨੇ, ਤਾਂ ਉਹ ਬਣਾ ਰਹੇ ਨੇ ਕਿ ਕੀ ਕਰ ਰਹੇ ਨੇ ਕੋਈ ਪਤਾ ਨਹੀਂ ਜੀ ਕਿਆ ਹੋ ਰਿਹਾ। ਸੋ ਕਣਕ ਨੂੰ ਹੀ ਪ੍ਰਮੋਟ ਕਰੀ ਜਾਂਦੇ ਨੇ ਐਜ਼ ਏ ਸੀਡ। ਤੇ ਉਹ ਇਹ ਕੋਈ ਅੰਡਰ WTO ਜਿਹੜਾ ਮਨਸੈਂਟੋ ਵਗੈਰਾ ਬੜੀਆਂ ਕਾਰਪੋਰੇਸ਼ਨਸ ਨੇ ਆ ਕੇ ਸੀਡ 'ਤੇ ਕੰਟਰੋਲ ਪਾ ਰਿਹਾ, ਅਤੇ ਇਹਦਾ ਮਤਲਬ ਇਹ ਆ ਵੀ ਕਾਰਪੋਰੇਸ਼ਨ ਜਿਹੜੀਆਂ ਆ ਉਹਨਾਂ ਨੇ ਹੜੱਪ ਕਰ ਜਾਣਾ ਛੋਟੇ ਸੀਡ ਫਾਰਮਰ ਨੂੰ। ਤਾਂ ਜਿਹੜੀਆਂ ਜੀ ਸਪੈਸ਼ਲੀ ਕੰਪੋਜ਼ਿਟ ਵਰਾਇਟੀਜ਼ ਹੈਗੀਆਂ ਉਹਦੇ ਵਿੱਚ ਤਾਂ ਸ਼ਾਇਦ ਉਹ ਨਹੀਂ ਐਡਾ ਕੁਛ ਕਰ ਸਕੂਗੇ, ਲੇਕਿਨ ਜਿਹੜੀਆਂ ਹਾਈ ਯੀਲਡਿੰਗ ਵਰਾਇਟੀਜ਼ ਨੇ ਜਿਹਨੂੰ ਅਸੀਂ ਹਾਈਬ੍ਰਿਡ ਕਹਿੰਦੇ ਹਾਂ, ਉਹਦੇ ਵਿੱਚ ਇਹਨਾਂ ਨੇ ਪੇਟੈਂਟ ਖਰੀਦ ਰੱਖੇ ਹੈ। ਅਤੇ ਉਹ ਪੇਟੈਂਟ ਦਾ ਜਿਹੜਾ ਮੁੱਲ ਹੈਗਾ ਉਹ ਸਾਨੂੰ ਅਸੀਂ ਪੇ ਕਰਨਾ ਹੈ ਜੀ। ਔਰ ਹੌਲੀ ਹੌਲੀ ਜਿਸ ਲਈ ਕੰਪੋਜ਼ਿਟ ਵਰਾਇਟੀਆਂ ਖਤਮ ਹੋਣਗੀਆਂ, ਹਾਈਬ੍ਰਿਡ ਹੀ ਰਹਿ ਜੂਗੀਆਂ, ਅਤੇ ਫਿਰ ਜਿਹੜੀ ਡਿਪੈਂਡੈਂਸੀ ਆ ਸਾਡੀ ਉਹ ਇਹਨਾਂ 'ਤੇ ਚਲੀ ਜਾਊਗੀ। ਫਿਰ ਇਹਨਾਂ ਦੇ ਰਹਿਮੋ ਕਰਮ 'ਤੇ ਰਹਾਂਗੇ ਵੀ ਉਹ ਜੋ ਸਾਨੂੰ ਦੇਊਗੇ ਉਹੀ ਅਸੀਂ ਬੀਜਾਂਗੇ ਅਤੇ ਉਹੀ ਸਾਡੀ ਪੈਦਾਵਾਰ ਹੋ ਸਕਦੀ ਹੈ। ਇੱਕ ਤਰ੍ਹਾਂ ਨਾਲ ਟੋਟਲੀ ਅਸੀਂ ਕ੍ਰਿਪਲ ਹੋ ਜਾਣਾ। ਫਿਊਚਰ ਆ ਤੁਹਾਨੂੰ ਭਵਿੱਖ ਕੀ ਲੱਗ ਰਿਹਾ ਪੰਜਾਬ ਦੀ ਕਿਸਾਨੀ ਦਾ? ਦੇਖੋ ਜੀ, ਕਿਸਾਨ ਆਪਣੇ ਆਪ ਦੇ ਵਿੱਚ ਆਪਣਾ ਭਵਿੱਖ ਕੁਛ ਨਹੀਂ ਬਣਾ ਸਕਦਾ। ਇਹਨੂੰ ਤਾਂ ਹੈਲਪ ਦੀ ਜ਼ਰੂਰਤ ਹੈ, ਸਟੇਟ ਦੀ ਇਹਨੂੰ ਹੈਲਪ ਦੀ ਲੋੜ ਹੈਗੀ ਹੈ, ਕਿਉਂਕਿ ਮੇਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਰੈਪੂਟੇਸ਼ਨ ਬੜੀ ਹੈ। ਹੁਣ ਗਾਹਾਂ ਤੋਂ ਗਾਹਾਂ ਥੋੜ੍ਹਾ ਬਹੁਤ ਇਹ ਕਰ ਰਹੇ ਆ ਵੀ ਗੋਸ਼ਟੀਆਂ ਵਗੈਰਾ ਜਿੱਥੇ ਇੰਟਰੈਕਟਿਵ ਸਾਡੀਆਂ ਗੱਲਾਂ ਨੂੰ ਸੁਣਿਆ ਜਾਵੇ। ਮੇਲਿਆਂ 'ਚ ਰਸ਼ ਇੰਨਾ ਹੋ ਜਾਂਦਾ ਹੈ ਜੀ ਵੀ ਆਪਾਂ ਉੱਥੇ ਜਾ ਕੇ ਜੇ ਆਪਾਂ ਕਹੀਏ ਆਪਾਂ ਮੇਲਾ ਹੀ ਦੇਖਣ ਚਲੇ ਜਾਂਦੇ ਹਾਂ, ਅਤੇ ਉੱਥੇ ਕੋਈ ਬਹੁਤ ਵਧੀਆ ਜੇ ਆਪਾਂ ਗੱਲਬਾਤ ਕਰਨੀ ਹੋਵੇ ਤਾਂ ਉਹ ਨਹੀਂ ਹੋ ਪਾਉਂਦੀ ਜੀ। ਇਹ ਤਾਂ ਕੋਈ ਐਸੇ ਹਿਸਾਬ ਨਾਲ ਕਹਿੰਦਾ ਯੂਨੀਵਰਸਿਟੀਆਂ ਦੇ ਅੰਦਰ ਹੀ ਹੋਣਾ ਹੀ ਚਾਹੀਦਾ ਹੈ ਕਿ ਅਸੀਂ ਸਾਡੀ ਕੋਈ ਵੀ ਦਿੱਕਤ ਆਉਂਦੀ ਹੈ। ਠੀਕ ਹੈ, ਇਹਨਾਂ ਨੇ ਉਹ ਕਾਲ ਸੈਂਟਰਸ ਵੀ ਬਣਾਏ ਨੇ ਅਤੇ ਕਈ ਵਾਰ ਤਾਂ ਉੱਥੋਂ ਰਿਸਪੌਂਸ ਅੱਛਾ ਵੀ ਆਉਂਦਾ ਹੈ, ਅਤੇ ਉੱਥੇ ਕਈ ਵਾਰੀ ਤੁਹਾਨੂੰ ਉਹਦਾ ਨਹੀਂ ਗੱਲ ਬਣ ਪਾਉਂਦੀ। ਪਰ ਇਹ ਹੈਗਾ ਕਿ ਅਗਰ ਸਾਡੀ ਕੋਈ ਡਿਫੀਕਲਟੀਜ਼ ਨੇ ਤਾਂ ਡਾਇਰੈਕਟਲੀ ਆਪਾਂ ਉੱਥੇ ਜਾ ਕੇ ਯੂਨੀਵਰਸਿਟੀ ਦੇ ਵਿੱਚ ਆਪਾਂ ਉੱਥੇ ਜਾ ਕੇ ਉਹਨਾਂ ਦੇ ਨਾਲ ਇੰਟਰੈਕਟ ਕਰ ਸਕੀਏ। ਹੁਣ ਸੀਡ ਪ੍ਰੋਡਕਸ਼ਨ ਤੁਹਾਨੂੰ ਦੱਸਦਾ, ਛੋਟੀਆਂ ਕਈ ਵਾਰੀ ਸੀਡਸ ਉਹ ਸਾਨੂੰ ਦੱਸ ਦਿੰਦੇ ਆ ਜੀ ਆਹ ਜੀ ਕਿੱਟਾਂ ਹੈਗੀਆਂ, ਆਹ ਸੀਡ ਹੈਗਾ। ਜੇ ਆਪਾਂ ਦੇਖੀਏ ਜੀ ਕਿੱਥੋਂ ਮਿਲੂਗਾ ਜੀ, ਉਹ ਕਹਿੰਦੇ ਜੀ ਇੱਦਾਂ ਤਾਂ ਪਤਾ ਨਹੀਂ ਜੀ ਕਿੱਥੋਂ ਮਿਲੂਗਾ। ਅਤੇ ਹੁਣ ਕਈ ਵਾਰੀ ਸਾਨੂੰ ਉਹਨਾਂ ਦੇ ਆ ਵੀ ਜਾਂਦੇ ਆ ਸ਼ਾਰਟ ਮੈਸੇਜ, ਟੈਕਸਟ ਮੈਸੇਜਿਸ ਆਉਂਦੇ ਆ ਵੀ ਆਹ ਸੀਡ ਵੀ ਲੈ ਲਓ ਤੁਸੀਂ, ਜਾਂ ਈਵਨ ਵੈਜੀਟੇਬਲ ਸੀਡਸ ਦੀ ਗੱਲ ਕਰਦਾ, ਤਾਂ ਉਹਦੀ ਅਵੇਲੇਬਿਲਿਟੀ ਜਿਹੜੀ ਹੈਗੀ ਹੈ ਨਾ ਜੀ ਉਹ ਨਹੀਂ ਜੀ ਹੋ ਪਾਉਂਦੀ। ਉਹ ਸਾਨੂੰ ਮੁੜ ਕੇ ਉਹੀ ਮਹਿੰਗੀਆਂ ਕੰਪਨੀਆਂ ਦੇ ਕੋਲ ਮੁੜ ਕੇ ਜਾਣਾ ਪੈਂਦਾ। ਉਹ 10-10 15-15 ਸੀਡ ਹੁੰਦੇ ਆ, ਪੈਕਟ ਛੋਟੇ ਜਿਹੇ ਪੈਕਟ ਦੇ ਵਿੱਚ ਪਾਏ ਹੋਏ, ਅਤੇ ਉਹਦੇ ਨਾਲ ਅਸੀਂ ਅਗਰ ਕਿੰਨਾ ਕੁ ਏਰੀਆ ਅਸੀਂ ਬੀਜ ਸਕਦੇ ਹਾਂ ਔਰ ਕਿੰਨਾ ਸਾਨੂੰ ਉਹ ਮਹਿੰਗਾ ਪੈਂਦਾ ਜੀ। ਇਹਦਾ ਮਤਲਬ ਇਹ ਹੋਇਆ ਵੀ ਉਹਨਾਂ ਦੇ ਪੱਲੇ ਫੇਰ ਪੈਂਦੇ ਆ। ਤੁਸੀਂ ਜਿਹੜੀ PAU ਜਾਂ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ, ਤੁਸੀਂ ਪੜ੍ਹੇ ਲਿਖੇ ਇਨਸਾਨ ਹੋ, ਕਿਸਾਨ ਹੋ, ਅਤੇ ਜਿਹੜਾ ਆਮ ਜਨਤਾ ਉਹਦੀ ਤਾਂ ਪਹੁੰਚ ਹੀ ਨਹੀਂ ਹੈ ਉਹਨਾਂ ਯੂਨੀਵਰਸਿਟੀਆਂ ਤਾਈਂ, ਉਹ ਕੀ ਕਰੂਗਾ ਬਈ? ਇਹ ਅਜੀਬ ਹੀ ਦੇਖੋ ਕਰ ਤਾਂ ਸਕਦੇ ਹਾਂ, ਲੇਕਿਨ ਇੱਦਾਂ ਹੈਗਾ ਕਿ ਅਗਰ ਗਵਰਨਮੈਂਟ ਇੱਕ ਉਪਰਾਲਾ ਕਰੇ, ਜਿਹੜੇ ਇੱਥੇ ਸਾਡੇ ਆਫਿਸਰਸ ਨੇ ਬੈਠੇ, ਸਾਡੇ ਡਿਵੀਜ਼ਨ ਲੈਵਲ ਦੇ ਉੱਤੇ ਆਫਿਸਰਸ ਨੇ ਬੈਠੇ, ਉਹਨਾਂ ਨੂੰ ਇੰਸਟਰਕਸ਼ਨਸ ਦੇ ਕੇ ਕਿ ਜਿਹੜੇ ਉੱਥੇ ਦੇ ਲੋਕਲ ਫਾਰਮਰਸ ਨੇ ਉਹਨਾਂ ਦੇ ਨਾਲ ਉਹ ਕਿੰਨੀਆਂ ਕੁ ਵਰਕਸ਼ਾਪਸ ਕਰ ਰਹੇ ਨੇ, ਉਹਨਾਂ ਦੇ ਨਾਲ ਕੀ ਉਹ ਈਵਨ ਕੋਈ ਗਵਰਨਮੈਂਟ ਆਪਣਾ ਕੋਈ ਛੋਟੇ ਲੈਵਲ ਦੇ ਉੱਤੇ, ਡਿਸਟ੍ਰਿਕਟ ਲੈਵਲ ਦੇ ਉੱਤੇ ਕੋਈ ਛੋਟੇ ਪ੍ਰਦਰਸ਼ਨੀ ਪਲਾਟ ਲਾ ਕੇ ਉਹਨਾਂ ਫਾਰਮਰਸ ਨੂੰ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਾਏ, ਅਤੇ ਅਗਰ ਉਹਦੇ ਵਿੱਚੋਂ ਸਾਡਾ ਐਂਡ ਰਿਜ਼ਲਟ ਸਾਲ ਤੋਂ ਬਾਅਦ ਜੋ ਨਿਕਲੇਗਾ ਉਹ ਇਕੱਠਿਆਂ ਦਾ ਸਾਡਾ ਹੋਵੇ, ਅਤੇ ਉਹਦੇ ਵਿੱਚ ਉਹ ਉਤਸ਼ਾਹਿਤ ਹੋਏਗਾ। ਕਿਉਂਕਿ ਆਪਣੀ ਲੈਂਡ ਦੇ ਉੱਪਰ ਜਾ ਕੇ ਜੇ ਆਪਾਂ ਕਹੀਏ ਨਾ ਕਿ ਉਹ ਐਕਸਪੈਰੀਮੈਂਟ ਕਰ ਲੂਗਾ, ਅਤੇ ਉਹਦੀ ਐਡੀ ਹਿੰਮਤ ਨਹੀਂ। ਪਹਿਲਾਂ ਤਾਂ ਜੀ ਉਹਨੇ ਉਹ ਮਾਮਲੇ 'ਤੇ ਜ਼ਮੀਨ ਲਈ ਹੁੰਦੀ ਹੈ, ਉੱਪਰ ਦੀ ਉਹਨੂੰ ਕੋਈ ਐਕਸਪੈਰੀਮੈਂਟ ਕਰਨੇ ਨੂੰ ਕਹਿ ਦਿਓ ਭਾਈ ਤੂੰ ਆਹ ਬੀਜ ਕੇ ਦੇਖ ਲੈ, ਉਹ ਜਦੋਂ ਆਪਾਂ ਦੇਖ ਲੈ ਕਹਾਂਗੇ ਨਾ ਜੀ ਉਹ ਪਿੱਛੇ ਨੂੰ ਹਟ ਜੂਗਾ। ਉਹ ਕਹਿੰਦਾ ਵੀ ਕਿਤੇ ਇਹ ਨਾ ਹੋਵੇ ਕਿ ਐਤਕੀ ਦੀ ਰੋਟੀ ਖਰਾਬ ਹੋ ਜਾਵੇ। ਵੀ ਇਹਦੇ ਨਾਲ ਉਹੀ ਹੈ ਜੀ ਵੀ ਮੈਂ ਮੁੜ ਕੇ ਫਿਰ ਉਹ ਜੀ ਝੋਨੇ ਦੇ ਕਣਕ ਦੇ ਚੱਕਰ 'ਚ ਫੇਰ ਪੈ ਜੂਗਾ ਜੀ ਉਹ ਜਾ ਕੇ, ਕਿਉਂਕਿ ਉੱਥੇ ਉਹ ਕੈਸ਼ ਕ੍ਰੌਪਸ ਨੇ। ਉਹਨੂੰ ਪਤਾ ਹੈ ਕਿ ਉਹਦੇ 'ਚ ਗਵਰਨਮੈਂਟ ਨੇ ਇੱਕ ਸਾਨੂੰ ਰੇਟ ਦਿੱਤਾ ਆ ਵੀ ਜੀ 1300 ਜਾਂ 1400 ਰੁਪਇਆ ਜੀ ਤੁਹਾਡਾ ਇਹ ਕੁਆਂਟਲ ਵਿਕ ਜਾਣਾ। ਉਹ ਇੱਕ ਛੋਟੀ ਆ ਜਿਹੜੀ ਸਾਨੂੰ ਉਹਦੇ 'ਚੋਂ ਨਿਕਲ ਨਹੀਂ ਦਿੰਦੀ, ਅਤੇ ਇਸੇ ਕਰਕੇ ਅਸੀਂ ਵਾਰ-ਵਾਰ ਉਸ ਚੀਜ਼ ਨੂੰ ਵਾਪਸ ਜਾਈ ਜਾਂਦੇ ਹਾਂ ਜਿੱਥੇ ਸਾਨੂੰ ਪਤਾ ਲੱਗ ਜਾਵੇ ਕਿ ਭਾਈ ਇਸ ਚੀਜ਼ ਦੀ ਸਪੋਰਟ ਪ੍ਰਾਈਸ ਆ। ਅਤੇ ਫਿਰ ਸਾਨੂੰ ਮੈਂ ਦੱਸਦਾ, ਮੇਰੇ ਕੋਲ ਮੈਂਥਾ ਅਸੀਂ ਐਜ਼ ਗਰੋ ਕਰਦੇ ਹਾਂ,
ਔਰ ਪ੍ਰੋਡਿਊਸ ਵੀ ਕਰਦੇ ਹਾਂ ਅਤੇ ਡਿਸਟੀਲੇਸ਼ਨ ਪਲਾਂਟ ਸਾਡੇ ਕੋਲ ਲੱਗਾ ਹੋਇਆ। ਅਤੇ ਉਹਦੇ ਵਿੱਚ ਅਸੀਂ ਦੇਖਿਆ ਜੇ ਯੂਨੀਫਾਰਮਿਟੀ ਆਫ ਪ੍ਰਾਈਸਿਸ ਸਾਨੂੰ ਕਿਸੇ ਹਿਸਾਬ ਨਾਲ ਮਿਲ ਜਾਣ, ਜਾਂ ਉਹਦੇ 'ਚ ਕੋਈ ਗਵਰਨਮੈਂਟ ਐਸੀ ਚੀਜ਼ ਨਹੀਂ ਹੈਗੀ, ਇਹਦੀ ਹਮੇਸ਼ਾ ਫਾਰਮਾਸਿਊਟੀਕਲ ਇੰਡਸਟਰੀ ਨੂੰ ਲੋੜ ਹੈ, ਜਿਹੜੀ ਪਰਫਿਊਮਰੀ ਇੰਡਸਟਰੀ ਹੈਗੀ ਇਹਨੂੰ ਹਮੇਸ਼ਾ ਇਹਦੀ ਜ਼ਰੂਰਤ ਹੈ। ਲੇਕਿਨ ਉਹ ਹੈਗਾ ਕਿ ਇਹਨੂੰ ਸਿਰਫ ਸਾਨੂੰ ਆਪਣੇ ਲੈਵਲ 'ਤੇ ਵੇਚਣਾ ਪੈ ਰਿਹਾ। ਇਹਦੇ ਵਿੱਚ ਕੋਈ ਉਪਰਾਲਾ ਕਿਸੇ ਪਾਸਿਓਂ ਜੇ ਅਸੀਂ ਸੀਡ ਵੀ ਲੈਣਾ ਹੋਵੇ ਨਾ, ਸਰਟੀਫਾਈਡ ਸੀਡ ਅੱਜ ਮੈਂਥੇ ਦਾ ਲੈਣਾ ਹੋਵੇ ਤਾਂ ਨਹੀਂ ਮਿਲਦਾ ਜੀ। ਸਿਰਫ ਇਹ ਹੈਗਾ ਕਿ ਸਾਨੂੰ ਆਪਣੇ ਲੈਵਲ 'ਤੇ ਅਸੀਂ ਦੇਖਦੇ ਹਾਂ ਵੀ ਉਹਨੂੰ ਐਕਸਪੈਰੀਮੈਂਟ ਹੀ ਸਾਡਾ ਹੁੰਦਾ ਹੈ। ਉਹਦੇ ਵਿੱਚ ਕਿਸਾਨ ਵੈਸੇ ਕਾਮਯਾਬ ਰਿਹਾ। ਲੇਕਿਨ ਹੁਣ ਜਿਸ ਲਈ ਇੰਟਰਨੈਸ਼ਨਲ ਪ੍ਰਾਈਸਿਸ ਕਹਿ ਲਓ ਜਾਂ ਪੰਜਾਬ ਜਾਂ ਇਸ ਤੋਂ ਬਾਹਰ ਜਿਹੜਾ ਮੈਂਥੇ ਦੇ ਉੱਤੇ ਕੋਈ ਬਹੁਤ ਵਧੀਆ ਮਤਲਬ ਸਾਨੂੰ ਹਰ ਸਾਲ ਇਹਦੇ 'ਚ ਪ੍ਰਾਈਸ ਨਹੀਂ ਮਿਲ ਪਾਉਂਦੀ ਹੈ। ਇਹ ਇੱਕ ਫੋਰਨ ਕੰਪੀਟੀਸ਼ਨ ਵੀ ਆਇਆ ਮੈਂਥੇ 'ਚ? ਫੋਰਨ ਕੰਪੀਟੀਸ਼ਨ ਸਾਨੂੰ ਚਾਈਨਾ ਤੋਂ ਮਿਲਦਾ ਜੀ। ਸਿੰਥੈਟਿਕ ਬਣ ਗਿਆ ਕੋਈ ਕੰਮ? ਹਾਂਜੀ। ਇਹ ਹੁਣ ਇੱਕ ਲਾਸਟ 2 ਸਾਲਾਂ ਤੋਂ 3 ਸਾਲਾਂ ਤੋਂ ਸਿੰਥੈਟਿਕ ਮੈਂਥਾ ਨਾ ਤਾਂ ਅਮਰੀਕਾ ਕੈਨੇਡਾ ਦੇ ਵਿੱਚ ਹੈਗਾ ਅਤੇ UK ਦੇ ਵਿੱਚ ਵੀ ਨਾ ਮਾਤਰ ਹੀ ਹੈ, ਅਤੇ ਇਹ ਚਾਈਨਾ ਨੇ ਇੱਕ ਸ਼ੁਰੂਆਤ ਕੀਤੀ ਸੀ। ਅਤੇ ਉਹਨੂੰ ਦੇਖਦਿਆਂ ਹੁਣ ਇਹ ਸਿੰਥੈਟਿਕ ਮੈਂਥੇ ਦਾ ਕੰਮ ਇਹ ਇੰਡੀਆ ਨੇ ਵੀ ਸ਼ੁਰੂ ਕਰ ਦਿੱਤਾ ਹੈ ਜੀ। ਹੁਣ ਪ੍ਰੋਬਲਮ ਇਹ ਆ ਗਈ ਹੈਗੀ ਆ ਵੀ ਉਹ ਸਿੰਥੈਟਿਕ ਅਤੇ ਦੂਸਰੇ ਮੈਂਥੇ ਦਾ ਬਲੈਂਡ ਬਣਾ ਕੇ ਅਤੇ ਉਹਨੂੰ ਉਹ ਵੇਚੀ ਜਾਂਦੇ ਹੈ। ਉਹ ਇੰਟਰਨੈਸ਼ਨਲੀ ਵੀ ਉਹ ਸਾਡੀ ਜਿਹੜੀ ਹੈਗੀ ਆ ਸਮੱਸਿਆ ਬਣਨ ਜਾ ਰਹੀ ਹੈ। ਅਤੇ ਉਹ ਐਤਕੀ ਤਾਂ ਥੱਲੇ ਲੱਗ ਗਿਆ ਮੈਂਥੇ ਦਾ ਭਾਅ, ਕਿ ਹੁਣ ਸਾਡੇ ਜਿਹੜੇ ਸੈਂਪਲਸ ਵੀ ਹੈਗੇ ਆ ਉਹ ਵੀ ਹੁਣ ਇਕੱਲੇ ਡਰਮ ਨੂੰ ਟੋ ਕੇ ਭਰਦੇ ਆ, ਅਤੇ ਉਹਦੇ ਵਿੱਚ ਦੇਖਦੇ ਆ ਵੀ ਇਹਦੇ ਵਿੱਚ ਕਿਤੇ ਮਿਕਸਿੰਗ ਤਾਂ ਨਹੀਂ ਹੋਈ। ਤੋ ਉਹ ਇੱਕ ਇੱਦਾਂ ਦੀ ਇਹ ਹਵਾ ਜੀ ਬਣ ਗਈ ਹੈ ਕਿ ਸਾਨੂੰ ਜਿਹੜਾ ਰੇਟ ਮਿਲਣਾ ਚਾਹੀਦਾ ਸੀਗਾ ਉਹ ਹੁਣ ਮੈਂਥੇ 'ਚ ਵੀ ਸਾਡਾ ਬਹੁਤ ਥੱਲੇ ਚਲੇ ਗਿਆ। ਅਸੀਂ ਪਿਛਲੇ ਸਾਲ ਦਾ ਮੈਂਥਾ ਵੀ ਰੱਖਿਆ ਆ ਅਤੇ ਐਤਕੀ ਦਾ ਵੀ ਸਾਨੂੰ ਲੱਗਦਾ ਇਕੱਠਾ ਹੋ ਜਾਣਾ, ਅਤੇ ਜਦ ਤੱਕ ਉਹ ਸਪਿਊਰੀਅਸ ਮੈਂਥਾ ਇੱਥੋਂ ਨਿਕਲ ਨਹੀਂ ਜਾਂਦਾ ਵਿੱਚੋਂ, ਅਤੇ ਉਦੋਂ ਤੱਕ ਮੈਨੂੰ ਲੱਗਦਾ ਮੈਂਥੇ ਦੀਆਂ ਪ੍ਰਾਈਸਿਸ ਜਿਹੜੀਆਂ ਹੈਗੀਆਂ ਆ ਉਹ ਹਾਲੇ ਮੁੜ ਕੇ ਬਣਨੀਆਂ ਨਹੀਂ। ਇਹ ਤੋਂ ਸਾਬਤ ਇਹੀ ਹੋ ਰਿਹਾ ਤੁਹਾਡੀ ਗੱਲਬਾਤ ਤੋਂ ਕਿ ਬਹੁਤ ਪ੍ਰੋਬਲਮੈਟਿਕ ਜਿਹੜੀ ਕਿਸਾਨੀ ਆ, ਕੋਈ ਵੀ ਫੀਲਡ ਆ, ਅਤੇ ਹਾਂਜੀ ਉਹ ਬਹੁਤ ਚੈਲੰਜਿੰਗ ਹੋ ਗਿਆ ਜੀ ਇਹ। ਅਤੇ ਇਹ ਜਿਹੜੀ ਹੈਗਾ ਪ੍ਰੋਬਲਮਸ ਆ। ਹਾਂਜੀ। ਅੱਛਾ, ਕੀ ਸੁਝਾਅ ਦੇਣਗੇ ਇਹਨੂੰ ਠੀਕ ਕਰਨ ਲਈ? ਇਹਨੂੰ ਸੁਝਾਓ ਤਾਂ ਅਸੀਂ ਇਹ ਕਹਾਂਗੇ ਕਿ ਜਿਹੜੇ ਸਾਡੇ ਆਫੀਸਰਸ ਨੇ ਇੱਥੇ ਬੈਠੇ, ਜਿਹੜੇ ਖੇਤੀ ਧੰਦੇ ਦੇ ਨਾਲ ਕੰਸਰਨਡ ਨੇ, ਉਹਨਾਂ ਨੂੰ ਇਹਦੇ ਵਿੱਚ ਇਨਵੋਲਵਮੈਂਟ ਗਵਰਨਮੈਂਟ ਕਿਸੇ ਤਰ੍ਹਾਂ ਕਰਵਾਵੇ, ਅਤੇ ਉਹਨਾਂ ਨੂੰ ਇਹ ਦੇਖੇ ਕਿ ਜਿਹੜੇ ਇਹਨੂੰ ਖਰੀਦ ਰਹੇ ਨੇ ਜਾਂ ਇਹ ਇੱਕ ਸਮੱਸਿਆ ਜਿਹੜੀ ਬਣ ਰਹੀ ਹੈ, ਕਿਉਂਕਿ ਸਾਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸਾਨੂੰ ਕਹਿੰਦੇ ਭਾਈ ਤੁਹਾਨੂੰ ਐਤਕੀ ਆਹ ਭਾਅ ਮਿਲਣਾ, ਫਿਰ ਸਾਡੇ ਕੰਨ ਖੜ੍ਹੇ ਹੁੰਦੇ ਆ, ਫਿਰ ਅਸੀਂ ਸੋਚਦੇ ਹਾਂ ਵੀ ਹੁਣ ਭਾਈ ਕਿਆ ਕਰੀਏ, ਕਿਉਂਕਿ ਇਹ ਸਮੱਸਿਆ ਆਵੇ ਹੀ ਨਾ। ਕਿਉਂਕਿ ਜੇ ਸਿੰਥੈਟਿਕ ਇਹਨਾਂ ਨੇ ਅਲਾਓ ਕਰਨਾ ਆ ਤਾਂ ਸਾਨੂੰ ਕਮ ਸੇ ਕਮ ਪਹਿਲਾਂ ਪਤਾ ਹੋਵੇ, ਅਸੀਂ ਵੀ ਆਪਣਾ ਪਲਾਂਟ ਬੰਦ ਕਰੀਏ, ਕੋਈ ਹੋਰ ਕੰਮ ਕਰੀਏ, ਕਿਉਂਕਿ ਜਿਹੜਾ ਅਸੀਂ ਫਸ ਜਾਣਾ ਆ ਔਰ ਕਰਦਿਆਂ ਫਿਰ ਬੰਦੇ ਦੇ ਮੂਹਰੇ ਕੁਝ ਦਿਸਦਾ ਨਹੀਂ ਉਹਨੂੰ, ਅਤੇ ਉਹ ਫਿਰ ਹੌਲੀ ਇਹ ਹੈਗਾ ਵੀ ਅੱਛਾ ਬਈ ਅਗਲੇ ਸਾਲ ਸੇ ਅਸੀਂ ਇਕੱਠਾ ਕਰਦੇ ਹੌਲੀ ਜਦ ਮਤਲਬ ਅਸੀਂ ਨੁਕਸਾਨ ਵੀ ਕਈ ਵਾਰ ਉਠਾ ਜਾਂਦੇ ਹਾਂ, ਕਈ ਵਾਰ ਪੈਸੇ ਵੀ ਕਮਾ ਜਾਂਦੇ ਹਾਂ। ਸੁਰਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੀ ਹਾਲਤ ਦੱਸਣ ਲਈ। ਬਾਕੀ ਵਿਸ਼ ਯੂ ਆਲ ਦੀ ਬੈਸਟ। ਥੈਂਕ ਯੂ ਜੀ। ਥੈਂਕ ਯੂ ਜੀ। ਥੈਂਕ ਯੂ।